ਰਹੀ ਬਸਦੀ ਬਾਰਿਸ਼ ਜੀਰਾਂ ਦੀ ਮੇਂਡਾ ਪੀਰ ਆਖੇ ਸੁਭਾਨ ਅੱਲਾ ਸੁਭਾਨ ਅੱਲਾ ਉਹਨਾਂ ਕਰਬਲਾ ਦੇ ਮੈਦਾਨ ਦੇ ਵਿੱਚ ਪੀਰ ਖਾ ਕੇ ਵੀ ਸੁਭਾਨ ਅੱਲਾ ਕਿਹਾ ਤੇ ਤੁਸੀਂ ਬੜੇ ਅਮਨ ਨਾਲ ਬਹਿ ਕੇ ਫਿਰ ਵੀ ਸੁਭਾਨ ਅੱਲਾ ਕਹਿੰਦੇ ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ ਰਹੀ ਵਸਦੀ ਬਾਰਿਸ਼ ਪੀਰਾਂ ਦੀ ਮੇਂਡਾ ਪੀਰ ਆਖੇ ਸੁਭਾਨ ਅੱਲਾ ਸਾਰਾ ਤਨ ਜ਼ਖਮਾ ਥੀ ਚੂਰਾ ਮੇਂਡਾ ਪੀਰ ਆਖੇ ਸੁਭਾਨ ਅੱਲਾ ਸਾਰਾ ਤਨ ਜ਼ਖਮਾ ਦੀ ਚੂ ਰਹਾ ਮੇਰਾ ਪੀਰ ਆਖੇ ਸੁਭਾਨ ਅੱਲਾ ਜਦੋਂ ਵਕਤ ਆਖੀਰ ਨਮਾਜ਼ ਪੜੀ ਤਕਦੀਰ ਆਖੇ ਸੁਭਾਨ ਅੱਲਾ ਮਮਤਾਜ਼ ਭਰਾ ਦੀ ਲਾਸ਼ ਉੱਤੇ ਹਮਸ਼ੀਰ ਆਖੇ ਸੁਭਾਨ ਅੱਲਾ ਜਦੋਂ ਹਾਜ਼ੂਰ ਬਰਾਤ ਜਦੋਂ ਹਾਜ਼ੂਰ ਮਿਆਜ ਤੇ ਚੱਲੇ ਜਬਰਾਇਲ ਬਰਾਤ ਥਮਾਇਆ ਜਦੋਂ ਅੱਬਾ ਹੈਦਰ ਹੈਬਰ ਨੂੰ ਚੱਲੇ ਨਬੀ ਪਾਕ ਨੇ ਆਪ ਚੜਾਇਆ ਅੱਜ ਕੋਈ ਨਹੀਂ ਰਹਿ ਗਿਆ ਵਾਗਾ ਪਕੜਨ ਵਾਲਾ ਜਦੋਂ ਵੀਰ ਹੁਸੈਨ ਜ਼ੈਨਬ ਦਾ ਆਇਆ ਖੈਮੇ ਅੰਦਰ ਬੀਬੀ ਜ਼ੈਨਬ ਨੇ ਬੁਰਕਾ ਮੂੰਹ ਤੇ ਪਾਇਆ ਬਾਹਰ ਨਿਕਲ ਕੇ ਪਕੜ ਰਕਾਬੂ ਕਹਿੰਦੀ ਲੈ ਅਮੜੀ ਚੜ ਜਾਇਆ ਸਦਕੇ ਜਾ ਉਸ ਭੈਣੇ ਤੋਂ ਜਿਹਨੇ ਵੀਰ ਨੂੰ ਆਪ ਚੜਾਇਆ ਇਸ ਮਹਿਫਲ ਕੋ ਦੁਬਾਲਾ ਕਰਨੇ ਕੇ ਲੀਏ ਤਸ਼ਰੀਫ ਲਾਤੇ ਹੈ ਜਨਾਬ ਮਹਬੂਬ।